चौथे चंचल मन को कहो काम क्रोध संक कबू न बहो। चौथा आ गई, चौथ आ गई, चौथे नंबर ते मन कहते बड़ा चंचल है, इन कहते फड़ लो हूं। बुद्धि कह मन सजे हाथ में कह भी खबे काबू रख, ये जितनों मर्जी घूमी जाता कट्ठे रहो दो, इन काबू करके रख खबे न, कदे गारे च लिपड़ जाता कदे अपने कितने लबेड़ लेंदा, इन कह भी बस माया इधर नहीं हथ नहीं लाना दूए पास, ये रोज चल जाता हथ ना ही सोभड़े चल जा सी ढोला, इधर है काबू टच कर देना माया जल जाता, तकलीफ मैनू भी ओनी होंगी भाई कद जाले, तकलीफ तो अंदर होनी है, तकलीफ किनू होनी है, फड़ लौते चंचल मन को गहो गहो फड़ लो, इनू काम क्रोध संग कबू ना बहो, कामना जी इच्छावान ने या क्रोध है ये तो दो तो बचा के रख, क्रोध ने जल जाना इन्हें, यह तो जल जाना, यह अपनी मौत पैदा करनी ने, कामना की है कल्पना की है मौत, यह तो मौत पैदा करेगा तू, मौत ना खेलेगा जाके, कल्पना करनी मौत ना खेलना जाके, मौत ना खेलना कोई चंगी गल है, जिते चीज तो मर्जी न्याणा आप बिजली दार लगी उ जा दें, जो जाके खेड की गल करे कौन जान दूगा, को मौत ना नहीं खेडी तो होंगे, कल्पना मौत है काल है समझ आ गई ना, ये ना इन बैठन दो कल्पना नाल एक क्रोध ना क्रोध ना सड़ जूगा, हाथ हाथ तो सड़ जूगा ना, या तो हाथ जलूगा यदा या फिर मौत होजू, दोहां ते बचा लो, लोभ नूं नहीं कहा भी ना करो, लोभ वाली गल नहीं कही, कामना विच दे विच लोभ आ गया या कामने छड़ाती लोभ की है, बुझी हुई अग च जब अग बुझ जाए ना जल के पत्ती, फिर जिन्नी मर्जी सिंखा जल लिया उत्ते जलू, ढेर सी उन्हें अग लाती अपन ने उत्ते जल के सुहा करती उहदी, फिर उहदे ते उहनूं किवें जाली जांदा सिंख ला के, फिर नहीं उन्हें अग लगती होंगी, आहो राख नूं नहीं अग लगती होंगी, वह तो राख बनाया होया, उन्ना चिर अग लोभ है जिन्ना चिर उन्हें छुट्टी है कल्पना की, या कल्पना ही बंद करती लोभ उत्ते कित्थे आऊ, तो संतोख आ गया इन्ना नहीं पैण दिंदा, हो रखे तो बंद करता भी गा नहीं जा सकता, इन्हों इन्होंने तो बाउंड्री करती पहला फूकता, और देसी के घाघरे चाहते सला गया आग खिंदा जल कोला पाई ता गया माचना लाग, माया तो पहला माया साड़ती बाकी आउनी दिंदे अंदर, लोह वाली का गल खत्म होगी ना, काम क्रोध का होर मंग के लोभ हो डिमांड नहीं पैदा हुई, वो डिमांड का नाम लोभ है, लोभ होता की है इच्छा ही लोभ है, इच्छा का दुआ ना लोभ है, इच्छा पैदा हो ही लोभ का रूप का रूप, बस फिर जो कोई जमया ही नहीं है खेत जो बी पाया तो दिसू की बाहर फसल की दिखू, फसल वो तो जमना ही नहीं, जो पाया आप दवाई वैसे ही पाती जो बिच पाया वो जमना ही नहीं नदीन, हूँ लोग तो जमना ही नहीं, वो तो दवाई पै गई बिच पहले, काम क्रोध संघ कहते क्रोध और काम है क्या लोभ मोह कहे नहीं, मोह करके करेगा कामना या लोभ करके करेगा, कामना बंद करती क्रोध बंद करता, बस पंजे आ गए दोहां च पंज आ जांदे ने, जल थल माहे आपे आप आपे जपो अपना जाप, हुण की हो गया जल थल माहे आपे आप, जे जल दे जीव ने जे थल दे जीव ने, सारे जीवां च आपे आप इको ही है, आपे आप का मतलब इको ही है, इत्थे आपे आप दा अर्थ इक लावांगे, साबत है सारे ओही गल है ना, सारे च इको ही है, जमीन जमा के विखे समस्त एक जोत है, ये दसम पातशाह ने व्याख्या की है, ये पंक्ति की गांह जाके आज नहीं हो व्याख्या बहुत
ਜੇ ਦਸਮ ਦੀ ਇਹ ਪੰਕਤੀ ਯਾਦ ਨਹੀਂ ਤੁਸੀਂ ਇਹਦਾ ਅਰਥ ਉਲਟਾ ਕਰ ਲਓਗੇ। ਇਸ ਪੰਕਤੀ ਦਾ ਅਰਥ ਉਲਟਾ ਹੋਇਆ ਹੋਇਆ ਤਾਂ ਕਰਕੇ ਦਸਮ ਪਾਤਸ਼ਾਹ ਦੀ ਉਹ ਪੰਕਤੀ ਯਾਦ ਨਹੀਂ ਰੱਖੀ। ਆਪੇ ਆਪ ਦਾ ਅਰਥ ਇਹ ਹੈ ਜਮੀਨ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ, ਵੜ ਹੈ ਨਾ ਘਾਟ ਹੈ ਨਾ ਘਾਟ ਵੜ ਹੋਤਾ ਹੈ। ਆਪੇ ਆਪ ਦਾ ਅਰਥ ਇਹ ਹੈ। ਬਹੁਤ ਸਾਰੀਆਂ ਪੰਕਤੀਆਂ ਦੇ ਅਰਥ ਜਿਹੜੇ ਭੁਲੇਖਾ ਪਾਊ ਸੀ ਉਹ ਦਸਮ ਪਾਤਸ਼ਾਹ ਨੇ ਕਲੀਅਰ ਕੀਤੇ ਨੇ। ਉਹ ਭਾਸ਼ਾ 'ਚ ਕਲੀਅਰ ਕਰਤੇ ਜਿਹੜੀ ਭਾਸ਼ਾ ਜਾਂ ਇੱਥੇ ਬ੍ਰਹਮ ਗਿਆਨ ਹੋਇਆ ਹੀ ਨਹੀਂ, ਕਰੇ ਨਹੀਂ ਸਕਿਆ ਕੋਈ। ਬ੍ਰਹਮ ਗਿਆਨ ਇਸ ਭਾਸ਼ਾ 'ਚ ਕੋਈ ਕਰੇ ਨਹੀਂ ਸਕਿਆ, ਬ੍ਰਿਜ ਭਾਸ਼ਾ 'ਚ ਬ੍ਰਹਮ ਐਸੇ ਭਾਸ਼ਾ 'ਚ ਹੁੰਦਾ ਰਿਹਾ ਬ੍ਰਹਮ ਗਿਆਨ। ਪਰ ਉਹਨਾਂ ਨੇ ਉਹ ਕੰਮ ਕਰਤਾ ਜਿਹੜਾ ਅੱਜ ਤੱਕ ਕੀਤਾ ਹੀ ਨਹੀਂ ਕਿਸੇ ਨੇ। ਜਮੀਨ ਜਮਾ ਕੇ ਵਿਖੇ ਸਮਸਤ ਏਕ ਜੋਤ, ਬਾੜ ਹੈ ਨਾ ਘਾਟ ਹੈ, ਦਸਵੇਂ 'ਚ ਬੁੱਝਣ ਵਾਲੀ ਗੱਲ ਕਿਹੜੀ ਹੈ? ਸਪਸ਼ਟ ਭਾਸ਼ਾ ਨਾ, ਇਹ ਅਸਪਸ਼ਟ ਭਾਸ਼ਾ ਹੈ। ਹਰ ਜਗ੍ਹਾ ਸਪਸ਼ਟ ਹੈ, ਇਹ ਅਸਪਸ਼ਟ ਬੁੱਝਣ ਵਾਲੀ ਗੱਲ ਹੈ। ਉਹਨਾਂ ਨੇ ਸਭ ਪੜਦਾ ਚੱਕਤਾ, ਇਹ ਬੁੱਝਣ ਵਾਲੀ ਗੱਲ ਕਿਹੜੀ ਹੈ? ਸਮਸਤ ਏਕ ਜੋਤ ਹੈ, ਵਾੜ ਹੈ ਨਾ ਘਾਟ ਹੈ ਨਾ ਘਾਟ, ਦੱਸੋ ਇਹ ਇਹਦੀ ਕਿਆ ਵਿਆਖਿਆ ਕਰੋਗੇ? ਇਹਦੀ ਵਿਆਖਿਆ ਦੀ ਲੋੜ ਨਹੀਂ, ਵਿਆਖਿਆ ਉਹ ਗੱਲ ਦੀ ਕਰੀ ਦੀ ਹੁੰਦੀ ਹੈ ਜਿਹੜੀ ਗੱਲ ਕੋਈ ਆਮ ਆਦਮੀ ਨੂੰ ਹਰੇਕ ਨੂੰ ਸਮਝ ਨਾ ਆਵੇ। ਜਿਹੜੀ ਗੱਲ ਸਮਝ ਆਉਣੀ ਉਹਦੀ ਵਿਆਖਿਆ ਦੀ ਕੀ ਲੋੜ ਹੈ? ਜਿਹੜੇ ਪੜ੍ਹ ਲਓ ਉਹਦੀ ਸਮਝ ਆ ਜਾਣੀ ਹੈ। ਜਲ ਥਲ ਮਾਹੇ ਆਪੇ ਆਪ, ਆਪੇ ਜਪੋ ਆਪਣਾ ਜਾਪ। ਜਲ ਥਲ ਮਾਹੇ ਆਪੇ ਆਪ, ਜਲ ਦੇ ਵਿੱਚ ਜੀਵ ਨੇ ਚਾਹੇ ਥਲ ਦੇ ਵਿੱਚ ਜੀਵ ਨੇ, ਦੋ ਹੀ ਜਗ੍ਹਾ ਨੇ ਨਾ, ਸਾਰਿਆਂ ਜੋਤ ਉਹੀ ਹੈ, ਇੱਕ ਹੈ, ਆਪੇ ਆਪ ਹੈ, ਇੱਕੋ ਹੀ ਜੋਤ ਹੈ ਸਾਰਿਆਂ 'ਚ। ਤ੍ਰਿਤੀਆ ਤੀਨੇ ਸਭ ਕਰ ਲਿਆ ਵੇ, ਪਹਿਲਾਂ ਕਹਿ ਦਿੱਤਾ ਨਾ ਅੱਗੇ, ਇਹ ਤਿੰਨਾਂ ਨੂੰ ਬਰਾਬਰ ਸਮਝਣਾ ਹੈ, ਚਾਹੇ ਕਿਸੇ ਚਾਹੇ ਜੋਤ, ਕੋਈ ਘੱਟ ਨਹੀਂ ਕਹਿ ਸਕਦੇ, ਵੱਧ ਨਹੀਂ ਕਹਿ ਸਕਦੇ, ਚਾਹੇ ਜੀਵ ਥੱਲੇ ਹੈ ਚਾਹੇ ਉੱਪਰ ਹੈ, ਆਪਾਂ ਵੀ ਉੱਥੋਂ ਹੀ ਆਏ ਹੋਏ ਹਾਂ। ਹੋਰ ਸਿਆਣਾ ਨਹੀਂ ਕਿਸੇ ਨੂੰ ਮੰਨ ਸਕਦੇ ਅਸੀਂ। ਹਾਂਜੀ, ਪੰਚੇ ਪੰਚ ਤਤ ਵਿਸਤਾਰ ਕਣਕ ਕਾਮ, ਜਲ ਥਲ ਮਾਹੇ ਆਪੇ ਆਪ, ਆਪੇ ਜਪੋ ਆਪਣਾ ਜਾਪ, ਆਪੇ ਜਪੋ ਆਪਣਾ ਜਾਪ। ਇਹ ਬਹੁਤ ਇੰਪੋਰਟੈਂਟ ਗੱਲ ਸੀ, ਨਵੀਂ ਗੱਲ ਹੈ ਇਹ ਸਾਰੀਆਂ ਮਤਾਂ ਨਾਲੋਂ। ਜਲ ਥਲ ਰਹਿਆ ਆਪੇ ਆਪ, ਆਪੇ ਜਪੋ ਆਪਣਾ ਜਾਪ, ਕਿਸੇ ਪਰਮੇਸ਼ਰ ਦਾ ਜਾਪ ਨਹੀਂ ਜਪਣਾ। ਪਹਿਲੀ ਗੱਲ, ਪਹਿਲੀ ਵਾਰ ਕਹੀ ਹੈ ਕਬੀਰ ਨੇ ਇਹ ਗੱਲ, ਕਿਸੇ ਧਰਮ ਦੇ ਵਿੱਚ ਨਹੀਂ ਆਇਆ ਇਹ ਗੱਲ, ਆਹ ਨਵੀਂ ਗੱਲ ਸੀ। ਇੱਥੋਂ ਆ ਕੇ ਧਰਮ ਅੱਡ ਹੋ ਗਿਆ ਸਾਰਾ, ਹਰ ਜਗ੍ਹਾ ਰੱਬ ਦਾ ਜਾਪ ਜਪਣਾ, ਪਰਮੇਸ਼ਰ ਦਾ ਜਾਪ ਜਪਣਾ, ਪਰਮਾਤਮਾ ਦਾ ਜਾਪ ਜਪਣਾ ਕਹਿੰਦੇ ਨੇ ਨਾ, ਦੇਵੀ ਦੇਵਤੇ ਦਾ ਜਾਪ ਜਪਣਾ, ਉਹ ਕਹਿੰਦੇ ਬਿਲਕੁਲ ਨਹੀਂ ਜਪਾ, ਆਪੇ ਜਪੋ ਆਪਣਾ ਜਾਪ ਹੈ, ਆਪੇ ਜਪਣਾ ਆਪਣੇ ਜਾਪ ਜਪਣਾ। ਹੁਣ ਕੀ ਹੋਇਆ? ਮੈਂ ਕਰਨਾ, ਮੈਂ ਹੋਇਆ ਫਿਰ ਤਾਂ, ਜੇ ਆਪੇ ਆਪ ਜਪੋ ਆਪਣਾ ਜਾਪ ਦਾ ਅਰਥ ਲਾਈਏ ਫਿਰ ਤਾਂ ਮਾਲਾ ਫੜ ਕੇ ਮੈਂ ਕਰੋ, ਇਹੀ ਹੋਇਆ ਨਾ। ਪਰ ਗੁਰਬਾਣੀ ਕਹਿੰਦੀ ਇਹ ਕਰਨਾ ਨਹੀਂ, ਤੂੰ ਤੂੰ ਕਰਤਾ ਤੂੰ ਪਿਆ, ਫਿਰ ਤੂੰ ਤਾਂ ਆਪਣਾ ਜਾਪ ਹੋਇਆ ਨਾ, ਤੂੰ ਤਾਂ ਕਿਸੇ ਦਾ ਹੋ ਗਿਆ। ਨਾ ਤੂੰ ਤੂੰ ਕਰਨਾ ਨਾ ਮੈਂ ਕਰਨਾ, ਦੋਵੇਂ ਨਹੀਂ ਕਰਨਾ। ਆਤਮਾ ਜਿਹੜੀ ਹੈਗੀ ਨਾ ਆਪਣਾ ਆਪਾ, ਇਹਨੂੰ ਜਾਣਨਾ, ਇਹਨੂੰ ਜਾਪ ਕਹਿੰਦੇ ਨੇ। ਆਪਣੇ ਆਪ ਦੀ ਖੋਜ ਕਰੋ, ਕਹੋ ਨਾਨਕ ਬਿਨ ਆਪਾ ਚੀਨਾ ਬਿਟੇ ਨਾ ਭਰਮ ਕੀ ਕਾਈ। ਇਹ ਭਰਮ ਨਹੀਂ ਦੂਰ ਹੋਣਾ ਜਿੰਨਾ ਚਿਰ ਤੁਸੀਂ ਆਪਣਾ ਆਪ ਨਹੀਂ ਦੇਖਦੇ। ਜਪਣ ਦਾ ਅਰਥ ਹੀ ਉਲਟਾ ਦਿੱਤਾ ਕਬੀਰ ਨੇ ਇੱਥੇ, ਆਪੇ ਜਪੋ ਆਪਣਾ ਜਾਪ, ਆਪਣੇ ਆਪ ਨੂੰ ਸਮਝ ਲਓ, ਤੂੰ ਨਿਰਾਕਾਰ ਹੈ, ਬਾਹਰ ਨਾ ਢੋਲ ਨਿਰਾਕਾਰ ਨੂੰ, ਤੂੰ ਸਭ ਤੋਂ ਨੇੜੇ ਹੈ ਨਿਰਾਕਾਰ ਆਪਣੇ, ਆਪਣੇ ਆਪ ਨੂੰ ਜਾਣ ਲੈ, ਬਸ ਇਹੀ ਨਿਰਾਕਾਰ ਹੁੰਦਾ। ਔਰ ਤੂੰ ਇਹ ਇੱਕ ਹੈ, ਦੋ ਦੋ ਹੋਇਆ ਹੋਇਆ ਰਹਿ ਕੀ ਗਿਆ, ਇੱਕ ਨੂੰ ਜਾਣਨਾ ਨਾ, ਉਹ ਤੂੰ ਆਪ ਇਹ ਢਾਂਚਾ ਖੋਜੇਗਾ, ਤੂੰ ਆਪਣੇ ਆਪ ਨੂੰ ਖੋਜਣਾ, ਬਸ ਆਪਣੇ ਆਪ ਨੂੰ ਜਾਣਨਾ। ਜਮੀਨ ਜਮਾ ਕੇ ਵਿਖੇ ਸਮਸਤ ਇੱਕ ਜੋਤ ਹੈ, ਵੜ ਹੈ ਨਾ ਘਾਟ ਹੈ ਨਾ ਘਾਟ ਵੜ, ਤੂੰ ਇੱਕ ਹੀ ਹੈ, ਤੂੰ ਆਪਣੇ ਆਪ ਨੂੰ ਖੋਜਣਾ। ਪਰ ਜਿੰਨਾ ਚਿਰ ਬਾਹਰ ਖੋਜਦਾ ਉਹਨਾਂ ਚਿਰ ਤੂੰ ਦੋ ਹੈ, ਜਾਂ ਬਾਹਰ ਖੋਜਾਂਗੇ ਫਿਰ ਦੋ ਹੋ ਕੇ ਖੋਜਾਂਗੇ, ਜਾਂ ਅੰਦਰ ਨੂੰ ਖੋਜ ਆਪਣੀ ਖੋਜ ਕਰਾਂਗੇ ਫਿਰ ਇੱਕ ਹੋ ਕੇ ਖੋਜਿਆ ਜਾਂਦਾ। ਆਪਣੀ ਖੋਜ ਕਰਦਾ ਨਾ, ਕਿਸੇ ਤਾਂ ਕਰਦਾ ਨਹੀਂ।
ਆਪੇ ਜਪੋ ਆਪਣਾ ਜਾਪ ਹੈ। ਇੱਥੇ ਵੱਖਰੀ ਗੱਲ ਕਹਿਤੀ ਕਬੀਰ ਨੇ ਕਿ ਕਿਸੇ ਰੱਬ ਦੀ ਕਿਸੇ ਪਰਮੇਸ਼ਰ ਦੀ ਜਾਪ ਨਹੀਂ ਜਪਣਾ, ਪਰਮੇਸ਼ਰ ਦੇ ਭਾਣੇ 'ਚ ਚੱਲਣਾ ਇਹ ਗੱਲ ਹੈ, ਪਰਮੇਸ਼ਰ ਦੇ ਭਾਣੇ 'ਚ ਚੱਲਣ ਦੀ ਸ਼ਰਤ ਹੈ, ਪਰ ਜਾਣਨਾ ਆਪਣੇ ਆਪ ਨੂੰ ਹੀ ਹੈ। ਪਾਣਾ ਬੁੱਝਿਆ ਜਾਊ ਆਪਣੇ ਆਪ ਨੂੰ ਜਾਣ ਦੇ ਬਾਅਦ ਪਾਣਾ ਬੁੱਝਿਆ ਜਾਊ, ਜਾਣਦੇ ਜਾਣਦੇ ਹੀ ਪਾਣਾ ਬੁੱਝਿਆ ਜਾਊ। ਭਾਣੇ 'ਚ ਰਹਿ ਕੇ ਹੀ ਆਪਣਾ ਆਪ ਜਿਹੜਾ ਹੈਗਾ ਆਪਣਾ ਆਪ ਜਾਣਿਆ ਜਾਊ। ਇਹ ਦੋਵੇਂ ਗੱਲਾਂ ਇਕੱਠੀਆਂ ਹੀ ਨੇ। ਆਪਣੇ ਆਪ ਦੀ ਖੋਜ ਕਰੇ ਨਹੀਂ ਸਕਣੀ ਜਿੰਨਾ ਚਿਰ ਪਾਣਾ ਮੰਨਦਾ ਨਹੀਂ। ਪਾਣਾ ਮੰਨਦੇ ਨਹੀਂ ਅਸੀਂ ਆਪਣੀ ਖੋਜ ਕਿੱਥੇ ਕਰ ਦਿੰਦੇ ਹਾਂ ਵਿਹਲੇ ਦੀ ਕਲਪਨਾ ਤੋਂ, ਚਿੰਤਾਵਾਂ ਤੋਂ ਤਾਂ ਵਿਹਲ ਨਹੀਂ ਹੈ। ਆਪਣੇ ਆਪ ਦੀ ਖੋਜ ਕੌਣ ਕਰੂਗਾ? ਸਰੀਰ ਦੀ ਖੋਜ ਨਹੀਂ ਕਰਨੀ ਹੈ, ਆਪਣੇ ਆਪ ਦੀ ਕਰਨੀ। ਆਪਣੇ ਆਪ ਦਾ ਮਤਲਬ ਸਰੀਰ ਨਹੀਂ ਹੁੰਦਾ, ਆਤਮਾ ਦੀ ਖੋਜ ਕਰਨੀ। ਤਨ ਵਿੱਚੋਂ ਮਨ ਦੇਖਣਾ, ਮਨ ਵਿੱਚੋਂ ਆਪ ਇਹ ਹੈਗਾ। ਇਸ ਤਨ ਕੋਈ ਖੋਜੋ ਭਾਈ, ਸਨਕ ਸਨੰਦਰ ਨਾਰਦ ਮੁਨੀ ਸੇਖਾ ਤਿੰਨ ਪੀ ਤਨ ਮੈਂ ਮਨ ਹੀ ਪੇਖਾ। ਇਹਨਾਂ ਨੇ ਤਨ ਵਿੱਚੋਂ ਮਨ ਨਹੀਂ ਖੋਜਿਆ, ਉਹ ਮੱਤਾਂ ਵਾਲਿਆਂ ਨੇ। ਇਸ ਕਰਕੇ ਮੱਤਾਂ ਉਹ ਮਨਮੁੱਖਾਂ ਦੀਆਂ ਸੀ। ਇਸ ਮੱਤ 'ਤੇ ਹੀ ਮੋਹਰ ਲਾ ਰਹੇ ਨੇ ਸਾਰੇ ਭਗਤ। ਇਹ ਪਹਿਲੀ ਵਾਰ ਕਬੀਰ ਨੇ ਗੱਲ ਕਹੀ ਹੈ, ਆਪੇ ਜਪੋ ਆਪਣਾ ਜਾਪ। ਉਹ ਕਹਿੰਦੇ ਨੇ ਕੌ ਨਾਨਕ ਬਿਨ ਆਪਾ ਚੀਨੇ ਬਿਟੇ ਨਾ ਭਰਮ ਕੀ ਕਾਈ। ਇਸੇ ਗੱਲ ਦੀ ਵਿਆਖਿਆ ਅੱਗੇ ਹੋਈ ਹੈ, ਸਾਰੇ ਭਗਤਾਂ ਨੇ ਇਹੀ ਗੱਲ ਕਹੀ ਹੈ, ਗੁਰੂਆਂ ਨੇ ਵੀ ਇਹੀ ਗੱਲ ਕਹੀ। ਇੱਕ ਨਵੀਂ ਗੱਲ ਸੀ, ਨਵੀਂ ਭਗਤੀ ਸੀ, ਜਿਹਨੂੰ ਕਹਿੰਦਾ ਨੌਧਾ ਭਗਤੀ, ਨਵੀਂ ਭਗਤੀ ਦਾ ਨਾਮ ਹੈ। ਇਹ ਨਵੀਂ ਭਗਤੀ ਹੈ, ਨਵੀਂ ਪੁਰਾਣ ਉਹ ਕਹਿੰਦੇ ਭਗਤੀ ਨਵੇਂ ਪ੍ਰਕਾਰ, ਉਹ ਨਵੀਂ ਪ੍ਰਕਾਰ ਦੀ ਭਗਤੀ ਹੈ, ਨੌ ਪ੍ਰਕਾਰ ਦੀ ਨਹੀਂ ਹੈ। ਪਾਗਲ ਨੇ ਔਰ ਆੜੇ ਵਾਲਿਆਂ ਨੇ ਕਹਿਤਾ ਪਾਗਲ ਨੇ, ਨੌ ਪ੍ਰਕਾਰ ਦੀ। ਨੌ ਪ੍ਰਕਾਰ ਦੀ ਭਗਤੀ ਦੱਸੇ ਕਿਹੜੀ ਹੁੰਦੀ ਹੈ? ਇਹ ਅੱਠ ਪ੍ਰਕਾਰ ਦੀਆਂ ਭਗਤੀਆਂ ਹੋਰ ਨੇ ਪ੍ਰਮਾਣ, ਜੇ ਨੌ ਪ੍ਰਕਾਰ ਦੀ ਹੈ। ਇੱਕੋ ਪ੍ਰਕਾਰ ਦੀ ਭਗਤੀ ਹੈ ਇਸਮੇ ਸਿਰਫ, ਉਹ ਇਹੀ ਹੈ। ਫਾਂਸਣ ਕੀ ਵਿਧੀਆਂ ਨੇ, ਬਾਕੀ ਛੁੱਟਣ ਦੀ ਵਿਧੀ ਇੱਕ ਹੈ। ਗੁਰਬਾਣੀ 'ਚ ਲਿਖਿਆ ਉਹ ਸੁੱਤਾ ਪਿਆ ਸੀਗਾ। ਇੱਕੋ ਹੀ ਭਗਤੀ ਹੈ, ਹੋਰ ਕੋਈ ਭਗਤੀ ਨਹੀਂ। ਉਹ ਭਗਤੀਆਂ ਅਸੰਖ ਨੇ, ਨੌ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿੰਦਾ ਅਸੰਖ ਭਗਤੀ, ਅਸੰਖ ਭਗਤੀ। ਗੁਣ ਗਿਆਨ ਵਿਚਾਰ ਦੀ ਇੱਕ ਭਗਤੀ ਅਲੱਗ ਹੈ। ਗੁਣ ਗਿਆਨ ਵਿਚਾਰ ਦੀ ਭਗਤੀ, ਗੁਣ ਗਾਉਣ ਔਰ ਗਿਆਨ ਵਿਚਾਰ ਕਰਨੀ, ਇਹ ਭਗਤੀ ਅਲੱਗ ਹੈ। ਇਹ ਨਵੀਂ ਭਗਤੀ ਹੈ, ਇਹਦਾ ਕੋਈ ਝੰਡਾ ਬਰਦਾਰ ਨਹੀਂ ਰਹਿੰਦਾ। ਇਹਦੀ ਸਮਝ ਵੀ ਹਰ ਵਕਤ ਨਹੀਂ ਰਹਿੰਦੀ ਹੁੰਦੀ।